जी अस्सलाम वालेकुम रहमतुल्ला जी। दोस्तों मैं थोड़ा साथी जनाब मोहम्मद सरवर अज एक दफा फिर डेरे दे मौजूद हाँ। बाबा मोहम्मद असलम छज्जू चक नंबर 167 शाम दा टाइम है, तकरीबन 9 बज गए ने रात दे, ते लाइट दा इंतजार सी ते लाइट नहीं आई ते बुजुर्ग बैठे सी इत्थे ते मैं कहा चल 14 अगस्त 1947 दे हवाले ना कुछ इन्हां दी यादां ताज़ा करिए जनाब की खिदमत च पेश करिए। इस बारे मेरे को मौजूद ने जनाब बाबा मोहम्मद हनीफ साहब। ये जदों 14 अगस्त 1947 ही हिजरत करके आए ने ते माशाल्लाह होश हवास वाले सी जी। इन्हों को आप पूछने भी इन्हों दे किस तरह वक्त गुजरिया ते मैं कैमरे दे रुख उधर नू करना, शायद तुहानू इन्हों का चेहरा कुछ नजर आ जाए। उम्मीद तो नहीं भी शायद लाइट का इंतजार कर रहा थी, आई नहीं है ते लो जी गल बन गई है। आज ही अपने बुजुर्ग ने जी आज भी अल्हम्दुलिल्लाह वक्त है कि कुछ लोग मिल के बैठते ने। इन्हें जी अपने बुजुर्ग बाबा मोहम्मद हनीफ साहब ये 14 अगस्त 1947 के हवाले ने अपना मैसेज देना चाहते हैं जी। बाबा जी की हाल चाल है तुहाडा? अल्लाह का शुक्र है जी, ठीक है। माशाल्लाह सेहत बहुत अच्छी पई है तुहाडी, अल्लाह ताला तो सेहत तंदुरुस्ती देवे। ते बाबा नहीं बाबा जी लाइट का मैं रुख करना थले नू ते नाराजगी माफ। हाँ ते बाबा जी दसो जरा भी जदों 1947 जो पाकिस्तान ते इंडिया दा अलहदा अलहदा तकसीम हुई है ते किन्नी उम्र सी तुहाडी? 12-13 साल। 12-13 साल जी। अच्छा ते उथों केड़े शहर तो तुसी फिर पाकिस्तान वल रवाना होए? बार्डर दे नेड़े सी के दूर सी जी? केड़ा पिंड सी जी अपना? पिंड वीला। पिंड वीला जिला गुरदासपुर तहसील बटाला पिंड वीला। अच्छा जी ते बाबा जी ये दसो जिदू तकसीम दा रोला पिया है ये कोई बकायदा मसाजिद दे विच ऐलान होया या की तरीका कार सी उत्थे? ऐलान नहीं होया जी, वोट पाए ने। वोट बहुत है मुसलमानों ने कांग्रेस ने दी जी। भाई साहब कांग्रेस नु वोट पे जी? हाँ जी बहुत है पाकिस्तान है मुसलमान ने ना कांग्रेस नु वोट। अच्छा यानी के ओदो भी ये मब्बे वतन नहीं से इन्हां ने ओदो भी उन्हां दी हिमायत कीती बजाय कैद आजम दी करन दे जी। ते हुण तुसी ये दसो भी ओदो जेड़ा तुहाडा पिंड सी वेला उंदे च कुछ सिखां दी तदाद ज्यादा सी? बहुत। मुसलमानां दे घर किन्ने क सी? मुसलमानां दे घर थोड़े ही सी जी। अच्छा बहुत ज्यादा कबीकारी सन। अच्छा जी ते बाकी विच तो ऐसे सी राइयां दे घर भी कोई थोड़े सी। ओथों दा जेड़ा पंचायती जेड़ा नंबरदार मुसलमान सी या सिख सी? सिख। की नाम सी कोई याद है? ना नहीं याद जी। कोई दोस्त बेली तोड़ा जेड़ा कोई? सोन सिंह कहता सी। सोन सिंह? हां वो नंबरदार। अच्छा जी वो नंबरदार सी। ते जदों तुसी ओथों निकले हो ते रस्ते च की तकलीफां आईयां ते इत्थे पाकिस्तान च किथे आण के उतरे? रेल दे जरिए आए के पैदल सफर कीता? ना तां दसदा वी असीं घरों निकले जिवें 86 ते 85 है ना जी आ पिंड हो साडा। अच्छा जी अजी जी बैठे आ हुण जिथे मौजूदा 87 चो आ। अच्छा जी ते जिहड़ी 86 आ इह हो गए वड्डा गुरद्वारा है जो सिखां दा। अच्छा गुरद्वारा सी जी उत्थे सिखां दा वड्डा जी। विसाखी भी उत्थे लगदी? बैसाखी भी लगती। बैसाखी का मेला जिन्हों कहने? मेला। अच्छा। पर 85 जेड़ी सी उसी पठान लेंदे होते। अच्छा जी वो सानू जेड़े खाने कर लिया सी ना। हाँ जी उन्होंने सानू ये गल आखी सी भी तेजे जा रहा जी। तेजा पिंड सी कोई जी? पिंड सी ने जी 86 दे दसी जाने। हाँ जी इन्नी दूर सी तुहाडे पिंड तो ते तुसी काले चले जाए पठाना दा। अच्छा जी काले पठाना दा पिंड ਉੱਥੇ ਚਲੇ ਗਏ ਸੀ। ਅੱਛਾ ਜੀ ਉੱਥੋਂ ਅਸੀਂ ਇੱਕ ਦਿਨ ਬੁੜਾ ਦਾ 40 ਹਜ਼ਾਰ ਦਾਣੇ ਲੈ ਆਏ। ਅੱਛਾ ਜੀ
ਅਸੀਂ ਦਾਣੇ ਲੈਣ ਗਏ ਨਾ ਤੁਹਾਡੇ ਵਾਲਦ ਸਾਹਿਬ ਨੇ ਕਿਹਾ ਵੀ ਦਾਣੇ ਲੈ ਕੇ ਆਈਏ ਉੱਥੋਂ ਮੈਂ ਤਾਂ ਦੋਵੇਂ ਅਸੀਂ ਆਏ ਮੈਂ ਪਿਓ ਤੋਂ ਅੱਛਾ ਜੀ ਜਿਹੜੇ 86 ਆਏ ਨਾ ਲੰਘੇ ਹਾਂਜੀ ਨਿਗਾਹ ਮਾਰੀ ਪਿੰਡ ਨੂੰ ਜਿਹੜੇ ਸਿੱਖ ਪਹਿਰੇ ਤੇ ਬੈਠੇ ਸੀ ਜੀ ਜੀ ਉਹ ਅਸੀਂ ਬਾਜਦਾ ਸੀ ਬਾਜਦੇ ਨੂੰ ਮਾਰ ਜੀ ਗਲੀ ਉਹਨਾਂ ਨੇ ਰਸਤਾ ਜਿਹੜਾ ਸੀ ਉਹ ਖੋਲ ਦਿੱਤਾ ਅੱਛਾ ਅਸੀਂ ਉੱਥੋਂ ਪਿਛਾਂ ਅੱਛਾ ਉੱਥੋਂ ਤੁਸੀਂ ਵਾਪਸ ਹੋ ਗਏ ਵਾਪਸ ਹੋ ਗਏ ਵੀ ਜੇ ਉੱਥੇ ਤੇ ਬੈਠੇ ਰਹਿੰਦੇ ਤਾਂ ਭਾਵੇਂ ਫਿਰ ਸਾਨੂੰ ਕੁਛ ਕਰ ਹੀ ਦੇਣਾ ਯਾਨੀ ਕਿ ਤੁਸੀਂ ਮੌਜੂਦ ਰਹਿੰਦੇ ਤੇ ਤੁਹਾਡੀ ਜਾਨ ਨੂੰ ਖਤਰਾ ਸੀ ਨਹੀਂ ਉਦੋਂ ਖਤਰਾ ਜਦੋਂ ਪਾਸੇ ਹੋਏ ਅੱਛਾ ਜੀ ਪਹਿਲੋਂ ਕੋਈ ਨਹੀਂ ਸੀ ਠੀਕ ਹੈ ਜੇ ਉਹ ਨਾ ਪਹਿਲੇ ਪਾਸੇ ਹੁੰਦੇ ਤੇ ਫਿਰ ਤਾਂ ਫਿਰ ਤੁਰੇ ਜਾਂਦੇ ਅੱਛਾ ਅੱਛਾ ਜਿਸਲੇ ਪਾਸੇ ਲੁਕੇ ਨਾ ਉਸਲੇ ਸਾਨੂੰ ਖਤਰਾ ਮਿਲੂਗਾ ਯਾਨੀ ਕਿ ਜਿਸ ਤੁਸੀਂ ਸਿੱਧੇ ਜਾ ਰਹੇ ਸੀ ਉਹ ਰੋਡ ਤੇ ਬੈਠੇ ਸੀ ਰਸਤੇ ਚ ਉਦੋਂ ਤੁਹਾਨੂੰ ਇਹੀ ਮਾਲੂਮ ਹੋਇਆ ਵੀ ਕੋਈ ਰੋਲਾ ਨਹੀਂ ਹੈਗਾ ਜਿਸਲੇ ਉਹ ਸਾਈਡ ਤੇ ਹੋ ਗਏ ਫਿਰ ਤੁਹਾਨੂੰ ਵਹਿਮ ਜਿਹਾ ਹੋਇਆ ਵੀ ਕਿਤੇ ਸਾਨੂੰ ਨੁਕਸਾਨ ਨਾ ਦੇਣ ਅਸੀਂ ਉੱਥੋਂ ਪਿਛਾ ਅੱਛਾ ਤੇ ਤੁਹਾਡੀ ਪਠਾਣਾ ਨੇ ਫਿਰ ਹੈਲਪ ਕੀਤੀ ਉੱਥੋਂ ਤੁਹਾਨੂੰ ਅੱਗੇ ਸਟੇਸ਼ਨ ਤੇ ਪਹੁੰਚਾਉਣ ਦੀ ਅਸੀਂ ਉੱਥੇ ਚਲੇ ਗਏ ਮੁੜ ਕੇ ਵਾਪਸ ਉੱਥੇ ਚਲੇ ਗਏ ਜੀ ਪਠਾਣ ਜਿਹੜੇ ਸੀ ਉਹ ਜਾਂਦੇ ਸੀ ਤਸੀਲੇ ਅੱਛਾ ਜੀ ਉਹ ਲੱਭਦੇ ਸੀ ਫੌਜ ਮੁਸਲਮਾਨਾਂ ਦੀ ਅੱਛਾ ਜੀ ਉੱਥੇ ਇੱਕ ਬੰਦਾ ਸੀ ਚੰਗਾ ਚੱਲਦਾ ਫਿਰਦਾ ਆਦਮੀ ਸੀ ਕੀ ਨਾਂ ਸੀ ਨਾ ਯਾਦ ਨਾਂ ਉਹ ਸਾਬਰ ਸਾਹਿਬ ਆ ਗਿਆ ਸੀ ਅੱਛਾ ਜੀ ਉਹਨੇ ਆਖਿਆ ਯਾਰ ਖਾਨ ਸਾਹਿਬ ਕਮਲੇ ਨਾ ਬਣੋ ਇਹ ਬਣ ਗਿਆ ਜੱਸਾ ਨੂੰ ਬਾਪਾ ਕਿਸਾਨ ਜਾਣਾ ਪੈਣਾ ਸਹੀ ਤੇ ਫੌਜ ਤੁਹਾਡੀ ਕੋਈ ਵੀ ਇੱਥੇ ਤੁਹਾਡੀ ਫੌਜ ਮੌਜੂਦ ਨਹੀਂ ਹੈ ਤੁਹਾਨੂੰ ਇਹ ਛੱਡਣਾ ਪੈਣਾ ਜੀ ਪਠਾਨ ਇਸ ਗੱਲ ਤੇ ਸੀ ਵੀ ਅਸੀਂ ਲੜਾਂਗੇ ਉਹਨਾਂ ਨਾਲ ਜਾਣਾ ਨਹੀਂ ਇੱਥੋਂ ਅਸੀਂ ਯਾਦ ਕਰਾਂਗੇ ਉਹ ਜੀ ਕਰਦੇ ਕਰਾਂਗੇ ਅਖੀਰ ਇਹਨਾਂ ਨੇ ਸੜਕ ਵੀ ਤੋੜ ਦਿੱਤੀ ਰਸਤਾ ਕੱਟਤਾ ਇਹਨਾਂ ਨੇ ਹਾਂ ਜਿਹੜੀ ਤਸੀਲ ਨੂੰ ਜਾਂਦੀ ਸਿੱਖਾਂ ਨੇ ਉਹ ਫਿਰ ਬੰਦਾ ਪਹਿਲੋਂ ਤੇ ਇੱਕ ਬੰਦੇ ਨੇ ਆਣ ਕੇ ਦੱਸਿਆ ਕਿ ਖਾਨ ਸਾਹਿਬ ਤਸੀਲੇ ਨੇ ਜਾਏ ਸੜਕ ਤੋੜ ਦਿੱਤੀ ਇਹ ਤੁਹਾਡਾ ਰਸਤਾ ਰੋਕਣਗੇ ਨਾ ਜਾਏ ਫਿਰ ਅਖੀਰ ਉਹਨਾਂ ਨੇ ਜਿਵੇਂ ਅੱਲਾ ਦਿੱਤਾ ਹੈ ਨਾ ਜੀ ਜੀ ਮਿਆਰ ਇਹਦੇ ਵਰਗਾ ਛੋਰ ਮਿਆਰਾਂ ਦਾ ਹੀ ਹੋ ਗਿਆ ਉਹਨੂੰ ਕਰ ਲਿਆ ਕਾਲੀਆਂ ਵਾਲੇ ਕੱਪੜੇ ਪਹਿਨਾਏ ਉਹਨੂੰ ਅੱਛਾ ਜੀ ਘੋੜਾ ਦਿੱਤਾ ਉਹਨੂੰ ਉਹ ਗਿਆ ਉਹ ਫਿਰ ਉੱਥੋਂ ਤੀਕਰੀ ਗਿਆ ਰਸਤੇ ਦੀ ਮੁਖਬਰੀ ਕਰਕੇ ਰਸਤਾ ਵੇਖ ਅੱਛਾ ਬਾਬਾ ਜੀ ਇਹ ਦੱਸੋ ਇਹ ਸਿੱਖਾਂ ਤੇ ਹਿੰਦੂਆਂ ਦਾ ਤਜ਼ਾਦ ਚਲੋ ਮੁਲਕ ਦਾ ਤੇ ਬਟਵਾਰਾ ਤਕਸੀਮ ਹੋ ਗਈ ਇਹਦੀ ਕੀ ਵਜ੍ਹਾ ਬਣੀ ਕਿ ਮੁਸਲਮਾਨ ਤੇ ਫਿਰ ਸਿੱਖ ਇੱਕ ਦੂਸਰੇ ਨੂੰ ਲੁੱਟਣ ਲੱਗ ਪਏ ਤੇ ਮਾਰਨ ਲੱਗ ਪਏ ਜੀ ਇਹ ਜਿਹੜੀ ਆ ਪਿੰਡੀ ਸੀ ਨਾ ਜੀ ਪਿੰਡੀਓ ਗਏ ਨੇ ਨਾ ਜਿਹੜੇ ਖੱਤਰੀ ਤੇ ਹਿੰਦੂ ਹਾਂਜੀ ਹਾਂਜੀ ਇਹਨਾਂ ਦਾ ਨੁਕਸਾਨ ਬਹੁਤ ਇਹਨਾਂ ਨੁਕਸਾਨ ਹੋਇਆ ਯਾਨੀ ਕਿ ਜਦੋਂ ਇਧਰੋਂ ਬਾਰਡਰ ਲੰਘ ਕੇ ਗਏ ਨੇ ਤੇ ਮੁਸਲਮਾਨਾਂ ਨੇ ਨੁਕਸਾਨ ਪਹਿਲੇ ਕੀਤਾ ਉਹਨਾਂ ਦਾ ਫਿਰ ਉਹਨਾਂ ਨੇ ਸਾਰੇ ਪੇ ਦਿੱਤੇ ਫਿਰ ਉਹਨਾਂ ਨੇ ਬਦਲੇ ਦੇ ਵਿੱਚ ਇਹਨਾਂ ਨੂੰ ਕਿਹਾ ਜੀ ਅੱਛਾ ਬਾਬਾ ਜੀ ਫਿਰ ਉੱਥੋਂ ਤੁਸੀਂ ਨਿਕਲ ਪਏ ਉੱਥੇ ਫਿਰ ਕਿਸੇ ਟ੍ਰੇਨ ਦਾ ਆਸਰਾ ਲਿਆ ਜੀ ਨਾ ਨਾ ਉੱਥੋਂ ਅਸੀਂ ਆਏ ਪੈਦਲ ਤੁਰੇ ਜੀ ਅਸੀਂ ਡੀਗਰ ਵੇਲੇ ਅਸੀਂ ਪਾਕਿਸਤਾਨ ਜਾਣਾ ਅੱਛਾ ਡੀਗਰ ਵੇਲੇ ਆ ਗਏ ਹਾਂ ਤੱਪੇ ਦਾ ਕਰਤਾਰ ਸਿੰਘ ਵਾਲਾ ਬਾਰਡਰ ਲੰਘੇ ਤੁਸੀਂ ਗੁਰੂ ਨਾਨਕ ਵਾਲਾ ਪਾਕਿਸਤਾਨ ਚ ਆ ਗਏ ਪਾਕਿਸਤਾਨ ਚ ਕਿੰਨੇ ਕ ਵਜੇ ਦਾ ਟਾਈਮ ਸੀ ਜਦੋਂ ਤੁਸੀਂ ਪਹੁੰਚੇ ਹੋ ਡੀਗਰ ਵੇਲੇ ਅੱਛਾ ਡੀਗਰ ਵੇਲੇ ਦਾ ਦਿਨ ਸੀ ਫਿਰ ਜਿਹੜੀਆਂ ਮੁਸ਼ਕਲਾਤ ਪੇਸ਼ ਆਈਆਂ ਉਹਨਾਂ ਦੇ ਬਾਰੇ ਕੁਛ ਦੱਸੋਗੇ ਜਦੋਂ ਪਾਕਿਸਤਾਨ ਜਾਣ ਕੇ ਪਹਿਲਾ ਮਾਮਲਾ ਪੇਸ਼ ਆਇਆ ਜੀ ਅੱਲਾ ਨੇ ਲਿਆਂਦਾ ਹੀ ਅੱਛਾ ਉਹ ਵਕਤ ਅੱਛਾ ਤੁਹਾਡਾ ਗੁਜ਼ਰ ਗਿਆ ਐਸਾ ਟਾਈਮ ਨਹੀਂ ਆਇਆ ਇੱਕ ਟਾਈਮ ਆਇਆ ਸੀ ਜੀ ਇਹ ਅਸੀਂ ਇੱਕ ਪਿੰਡ ਦੀ ਨੁੱਕਰ ਤੇ ਬੈਠੇ ਸਾਂ ਉੱਥੇ ਹੀ ਇਹ ਨਾਰੋਵਾਲ ਵਾਲਾ ਪਿਛਲਾ ਤੇ ਸਿਰ ਪਾਕਸ ਆ ਗਏ ਨਾਰੋਵਾਲ ਤੋਂ ਪਿੱਛੇ ਜੀ ਸਹੀ ਹੈ ਉਹ ਪਿੰਡ ਸੀ ਇਹ ਜਿਵੇਂ ਆਪਣਾ ਲਾ ਲਓ ਅਜੇ ਨੁੱਕਰ ਤੇ ਅਸੀਂ ਆਣ ਕੇ ਬਹਿ ਗਏ ਬਾਰਿਸ਼ ਲੈ ਤੇ ਰਾਤ ਨੂੰ ਤੁਸੀਂ ਜਰਾ ਇਹਨਾਂ ਦੀ ਗੱਲ ਤੇ ਗੌਰ ਕਰਿਆ ਜੀ ਰਾਤ ਉਹਨਾਂ ਨੇ ਕਿਵੇਂ ਗੁਜ਼ਾਰੀ ਹੈ ਜੀ ਬਾਬਾ ਜੀ ਥੱਲੇ ਵੀ ਪਾਣੀ ਉੱਤੇ ਵੀ ਪਾਣੀ
बारिश बहुत ज्यादा, बारिश बहुत ज्यादा। ਉਹ ਪਿੰਡ ਵਾਲਿਆਂ ਨੂੰ ਅਸੀਂ ਬੜਾ ਜ਼ੋਰ ਲਾ, ਮੇਰੇ ਪਿਓ ਨੇ ਰੁਪਈਏ ਵੀ 85 ਦਿੱਤੇ, ਆਖੇ ਵੀ ਦੇਖਾ ਵੀ ਗੱਲ ਸਾਨੂੰ ਰਾਤ ਨੂੰ ਕੋਠਾ ਦੇ ਦੇ, ਨਾ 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 ਜੀ ਕੋਈ ਜਗ੍ਹਾ ਨਹੀਂ, ਉੱਥੇ ਹੀ ਬੈਠੇ ਰਹੇ ਅਸੀਂ, ਉੱਥੇ ਮੀਂਹ ਵਸਾਇਆ, ਸਵੇਰੇ ਹਮਕਿਆ ਤੇ ਮੁੜ ਕੇ ਫਿਰ ਲੈ ਗਏ। ਅੱਛਾ, 11 ਵਜੇ ਫਿਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਤੁਹਾਡੀ? ਕਿਸੇ ਨੇ ਮਦਦ, ਉੱਥੇ ਮੀਂਹ ਚਾਹ ਵਿੱਚ ਹੋ ਕੇ ਅੱਲਾ ਨੇ ਰਿਟਾਇਰ ਕਰ ਦਿੱਤਾ। मुसीबत दी रात कटी गई, कटी वेला लंघ गया। अच्छा बाबा जी, हुण पाकिस्तान बने नु तकरीबन बन गए आ मेरे ख्याल च 75 साल हो गए। फिर असि आ गया नारोवाल, नारोवाल आण के फिर असि उत्थे सानू जगह भी लभ गई, सारा कुछ लभ गया। मेरा प्यो आया सी इत्थे। अच्छा, ਇਹ ਉਦੋਂ 86 ਸਾਲ ਸਰਾਜ ਹੁੰਦਾ। ਅੱਛਾ, ਇਸ ਰਾਜ ਤੋਂ ਚਾਚਾ ਤੁਹਾਡਾ ਜੀ ਭਰਾ ਹੀ ਲੱਗ, ਭਰਾ ਸੀ ਉੱਥੋਂ ਹੀ ਹੋ ਗਏ ਜਦ। ਫਿਰ ਵੀ ਅਸੀਂ ਆ ਗਏ ਸਾ ਕੁਰਬਾਨੀ ਤੋਂ ਅੱਗੇ ਆ ਗਏ, ਹੋਰ ਰੌਲੇ ਰੱਪੇ ਦੇ ਬਥੇਰੇ ਉੱਥੇ ਬੰਦੇ ਬਥੇਰੇ, ਜੋ ਸਿੱਖ ਮਾਰੇ ਰਾਤ ਨੂੰ ਸਟੇਸ਼ਨ ਤੇ। ਅੱਛਾ ਜੀ, ਇੱਕ ਬੁੜੀ ਸੀ ਉਹਦੇ ਕੋਲ, ਦੋ ਬੱਚੀਆਂ ਸੀ, ਇੱਕ ਤੇ ਵਾਹਵਾ ਸੀ ਐਡੀ ਸਾਰੀ, ਇੱਕ ਛੋਟੀ ਸੀ। ਅੱਛਾ ਅੱਛਾ, ਉੱਥੇ 5-6 ਜਣੀਆਂ ਬੈਠੀਆਂ ਸੀ ਵਿੱਚੇ ਨਾਲ। ਬਾਬਾ ਜੀ, ਇਹ ਤੁਸੀਂ ਪਾਕਿਸਤਾਨ ਆ ਗਏ, ਪਾਕਿਸਤਾਨ ਚ ਤੁਹਾਡੀ ਆਬਾਦੀ ਹੋ ਗਈ। ਫਿਰ 1965 ਦੇ ਵਿੱਚ ਜਦੋਂ ਜੰਗ ਲੱਗੀ ਹੈ, ਹਿੰਦੁਸਤਾਨ ਨੇ ਫਿਰ ਜੁਰਤ ਕੀਤੀ ਪਾਕਿਸਤਾਨ ਵੱਲ ਮੈਲੀ ਅੱਖ ਵੇਖਣ ਦੀ, ਉਦੋਂ ਲੋਕਾਂ ਦਾ ਕੀ ਤਾਸਰ ਜਦੋਂ ਜੰਗ ਲੱਗੀ ਤੇ ਕਿਵੇਂ ਲੋਕਾਂ ਦਾ ਹਿਸਾਬ ਕਿਤਾਬ ਸੀ, ਰਹਿੰਦੇ ਸੀ? ਲੋਕਾਂ ਦਾ ਹਿਸਾਬ ਕਿਤਾਬ ਇਹ ਸੀ ਯਾਰ, ਲੋਕ ਹਿੰਮਤ ਮਾਰੀ ਬੜੀ, ਯਾਨੀ ਕਿ ਹਰ ਇੱਕ ਦੇ ਵਿੱਚ ਜਜ਼ਬਾ ਸੀ, ਮੁਲਕ ਦੀ ਕਦਰ ਸੀ। ਹੁਣ ਇਹ ਪਾਕਿਸਤਾਨ ਬਣੇ ਨੂੰ ਤਕਰੀਬਨ ਜੀ 75 ਸਾਲ ਹੋ ਗਏ ਨੇ, ਤੇ ਤੁਸੀਂ ਕੀ ਤਬਦੀਲੀ ਵੇਖਦੇ ਹੋ ਅੱਜ ਤੋਂ 47 ਸਾਲ ਪਹਿਲੇ ਵਾਲੇ ਜਿਹੜੇ ਜਜ਼ਬੇ ਸੀ, ਜਿਵੇਂ ਉੱਥੋਂ ਤੁਸੀਂ ਚੱਲੇ ਵੀ ਅਸੀਂ ਆਪਦੇ ਸਲਾਮੀ ਮੁਲਕ 'ਚ ਚੱਲੇ ਹਾਂ, ਤੁਹਾਨੂੰ ਇਹ ਮਾਮਲਾਤ ਵੇਖ ਕੇ ਕੀ ਤੁਹਾਡਾ ਦਿਲ ਕਹਿੰਦਾ ਵੀ ਕਿਵੇਂ ਹੋਣਾ ਚਾਹੀਦਾ ਹੈ ਕਿ ਮੁਲਕ ਵਾਕਈ ਬਦਲ ਗਿਆ ਹੈ, ਜਾਂ ਤੁਸੀਂ ਪੁਰਾਣੇ ਵਕਤ ਨੂੰ ਯਾਦ ਕਰਦੇ ਕਿ ਉਹ ਵਕਤ ਠੀਕ ਸੀ? ਪੁਰਾਣਾ ਵਕਤ ਬੜਾ ਠੀਕ ਸੀ। ਅੱਛਾ, ਪੁਰਾਣਾ ਠੀਕ ਸੀ, ਤਕਸੀਮ ਤੋਂ ਪਹਿਲੇ ਵਾਲਾ ਮੁਲਕ ਠੀਕ ਸੀ, ਸਹੀ ਹੈ। ਹੁਣ ਵਾਲਾ ਵਕਤ ਤੇ ਬਸ ਯਾਨੀ ਕਿ ਹੁਣ ਜਿਹੜੇ ਹਾਲਾਤ ਵਾਕਿਆਤ, ਹੁਣ ਤੇ ਅੱਲਾ ਦੇ ਫਜ਼ਲ ਕਰਮ ਨਾਲ ਪਾਕਿਸਤਾਨ ਐਟਮੀ ਕੂਵਤ ਵੀ ਬਣ ਗਿਆ ਹੈ, ਦੁਨੀਆਂ ਦਾ ਪਹਿਲਾ ਇਸਲਾਮੀ ਮੁਲਕ ਤੇ 7ਵਾਂ ਬਣ ਗਿਆ ਐਟਮੀ ਤਾਕਤ। ਤੇ ਚਲੋ, ਬੜੀ ਮਿਹਰਬਾਨੀ ਬਾਬਾ ਜੀ, ਤੇ ਕੋਈ ਪੈਗਾਮ ਤੁਹਾਡਾ 14 ਅਗਸਤ 1947 ਆ ਰਹੀ ਹੈ, ਕੁਛ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਯਾਰ ਸਾਨੂੰ ਇਸ ਤਰ੍ਹਾਂ ਰਲ ਕੇ ਰਹਿਣਾ ਚਾਹੀਦਾ ਤੇ ਮੁਲਕ ਦੀ ਬਦਨਾਮੀ ਨਹੀਂ ਕਰਨੀ ਚਾਹੀਦੀ, ਮੁਲਕ ਦੀ ਇੱਜ਼ਤ ਵਾਸਤੇ ਅੱਗੇ ਜਾਣਾ ਚਾਹੀਦਾ, ਮੁਲਕ ਨਾਲ ਮੁਹੱਬਤ ਕਰਨੀ ਚਾਹੀਦੀ ਹੈ ਕਿ ਅਸੀਂ ਇਹਦੇ ਪਿੱਛੇ ਸਾਡੇ ਵੱਡੀਆਂ ਦੀਆਂ ਬੜੀਆਂ ਕੁਰਬਾਨੀਆਂ ਨੇ ਤੇ ਬੜਾ ਅਸੀਂ ਟਾਈਮ ਗੁਜ਼ਾਰਿਆ, ਬੜੀਆਂ ਪਰੇਸ਼ਾਨੀਆਂ ਆਈਆਂ ਨੇ ਵਫਾਦਾਰ ਸੀ, ਅੱਛੇ ਬੰਦੇ ਸੀ, ਤੁਹਾਡਾ ਵਕਤ ਲੰਘਾਇਆ ਜੀ, ਸਾਡੇ ਜਿੰਨੇ ਰਿਸ਼ਤੇਦਾਰ ਸੀ ਨਾ। ਜ਼ਰਾ ਹੁਣ ਆਖਰੀ ਲਫਜ਼ਾਂ ਦੇ ਵਿੱਚ ਮੈਂ ਇਜਾਜ਼ਤ ਚਾਹੁੰਦਾ ਤੁਹਾਡੇ ਕੋਲ, ਤੇ ਦੱਸੋ ਕੋਈ ਮੈਸੇਜ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਾਕਿਸਤਾਨ ਦੇ ਲੋਕਾਂ ਨੂੰ, ਜਿਹੜੀ ਆਵਾਮ ਅੱਜ ਕੱਲ੍ਹ ਪੋਲੀਟੀਕਲ ਸਿਆਸਤ ਦੇ ਜਿਹੜਾ ਲਿਹਾਜ਼ ਚੱਲਦਾ ਪਿਆ ਵੀ ਕੋਈ ਇਮਰਾਨ ਖਾਨ ਦੀ PTI ਦੀ ਜਮਾਤ ਬਣ ਗਈ, ਕੋਈ ਕਾਫ ਲੀਗ ਦੀ ਬਣ ਗਈ, ਕੋਈ ਨੂਨ ਲੀਗ ਦੀ ਬਣ ਗਈ, ਇੰਤਸ਼ਾਰ ਦਾ ਵਕਤ ਚੱਲਦਾ ਪਿਆ, ਤੇ ਕੀ ਕਹਿੰਦੇ ਹੋ ਤੁਸੀਂ ਇਸ ਬਾਰੇ ਵੀ ਇਹ ਪਾਕਿਸਤਾਨ ਦੇ ਬਾਰੇ ਠੀਕ ਹੈ ਜਾਂ ਕੀ? ਨਹੀਂ, ਗਲਤ ਹੈ, ਗਲਤ ਹੈ ਜੀ। ਹੁਣ ਤਾਂ ਬਸ ਐਵੇਂ ਪੂਰੇ ਕਰਨ ਵਾਲੀ ਗੱਲ। ਅੱਛਾ ਜੀ, ਚਲੋ ਜੀ, ਬਹੁਤ ਸ਼ੁਕਰੀਆ ਜੀ। ਆ ਜੀ, ਬਾਬੇ ਦੇ ਡੇਰੇ ਦਾ ਜਿਹੜਾ ਹੈ ਜੀ, ਤੁਹਾਨੂੰ ਕਰਾ ਰਹੇ ਹਾਂ। ਇਹ ਭਾਈ ਰਮਜ਼ਾਨ ਸਾਹਿਬ ਨੇ ਬੈਠੇ ਨੇ, ਬਾਬਾ ਸੁਲੇਮਾਨ ਬੈਠਾ, ਅਮੀਮਰ ਸਾਹਿਬ ਵੀ ਬੈਠੇ ਨੇ ਤੇ ਹੁੱਕੇ ਤੋਂ ਲੁਤਫ ਅੰਦੋਜ਼ ਹੋ ਰਹੇ ਨੇ। ਬਾਬਾ ਜੀ, ਤੁਸੀਂ ਕੁਛ ਕਹੋਗੇ ਇਸ ਬਾਰੇ 14 ਅਗਸਤ 1947 ਦੇ ਹਵਾਲੇ ਨੇ ਤੁਹਾਡਾ ਕੋਈ ਮੈਸੇਜ? ਦੂਸਰਾ ਇਹ ਕਿ ਵੀ ਉਸਲੇ ਲੋਕਾਂ ਨੇ ਬੜੀਆਂ ਤਕਲੀਫਾਂ ਚਾਲੀਆਂ ਨੇ, ਉਹ ਉਹਨਾਂ ਦੀਆਂ ਜਗ੍ਹਾ ਰੋੜ ਜਾਂਦੀਆਂ ਨੇ, ਜਿਹੜੇ ਲੋਕ ਪੁਰਾਣੇ ਬਜ਼ੁਰਗ ਨੇ ਤੇ ਜਿਹੜੇ ਉਹਨਾਂ ਨੂੰ ਪਰੇਸ਼ਾਨੀਆਂ ਆਈਆਂ,
ਹੁਣ ਅੱਲਾ ਪਾਕ ਆਸਾਨੀ ਨਾਲ ਇਹਨਾਂ ਨੂੰ ਮਨਾਵਣ ਦੀ ਹਿੰਮਤ ਦੇਵੇ। ਯਾਨੀ ਕਿ ਤੁਹਾਡੀ ਇਹ ਦੁਆ ਕਿ ਪਾਕਿਸਤਾਨ ਦੇ ਦੁਗਣੀ ਰਾਤ ਚੁਗਣੀ ਤਰੱਕੀ ਕਰੇ, ਅੱਲਾ ਤਾਲਾ ਦੁਸ਼ਮਣਾਂ ਦੇ ਸ਼ਰ ਤੋਂ ਮਹਿਫੂਜ਼ ਰੱਖੇ। ਤੋ ਜੀ ਇਹ ਸੀ ਆਪਣੇ ਅਸਲਮ ਇਮਰ ਸਾਹਿਬ, ਇਹਨਾਂ ਦੇ ਪੈਗਾਮ ਹੈ ਕਿ ਕਹਿਣਾ ਚਾਹੁੰਦੇ ਨੇ ਵੀ ਪਾਕਿਸਤਾਨ ਤਾਂ ਕਿਆਮਤ ਆਬਾਦ ਰਹੇ, ਅੱਲਾ ਪਾਕ ਇਹਨੂੰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਦੇਵੇ ਤੇ ਦੁਸ਼ਮਣਾਂ ਦੇ ਸ਼ਰ ਤੋਂ ਮਹਿਫੂਜ਼ ਰੱਖੇ। ਜੋ ਪ੍ਰੋਪਾਗੈਂਡੇ ਚੱਲਦੇ ਪਏ ਨੇ, ਜੋ ਹਾਲਾਤ ਚੱਲਦੇ ਪਏ ਨੇ ਇਸ ਟਾਈਮ ਆਵਾਮ ਦੇ ਨਾਲ ਜੋ ਬੀਤ ਰਹੀ ਹੈ, ਅੱਲਾ ਤਾਲਾ ਆਸਾਨੀਆਂ ਪੈਦਾ ਕਰਕੇ। ਕਿਉਂਕਿ ਬਜ਼ੁਰਗਾਂ ਦਾ ਕਹਿਣਾ ਸੀ ਕਿ ਜੀ ਇਸ ਤੋਂ ਪਿੱਛੇ ਬੜੀ ਆਸਾਨੀ ਸੀ, ਲੋਕਾਂ 'ਚ ਮੁਹੱਬਤ ਸੀ, ਇੱਕ ਦੂਸਰੇ ਦਾ ਖਿਆਲ ਸੀ, ਸਫੈਦ ਪੋਸ਼ ਲੋਕ ਵੀ ਇੱਕ ਆਪਣੀ ਇੱਜ਼ਤ ਨਾਲ ਗੁਜ਼ਾਰ ਲੈਂਦੇ ਸੀ, ਲੇਕਿਨ ਅੱਜ ਵਕਤ ਬੜਾ ਨਾਜ਼ੁਕ ਜਾ ਰਿਹਾ। ਠੀਕ ਹੈ ਜੀ, ਆਪਣੇ ਮੇਜ਼ਬਾਨ ਨੂੰ ਇਜਾਜ਼ਤ ਦਿਓ, ਜੀਂਦੇ ਰਹੇ ਤੇ ਇਨਸ਼ਾਅੱਲਾ ਇਸੇ ਤਰ੍ਹਾਂ ਇੱਕ ਹੋਰ ਇੰਟਰਵਿਊ ਮੇਰੀ ਕੋਸ਼ਿਸ਼ ਹੋਏਗੀ ਤੁਹਾਡੀ ਖਿਦਮਤ 'ਚ ਪੇਸ਼ ਕਰਾਂ ਜੀ। ਅੱਲਾ ਹਾਫਿਜ਼।